फोन की थी। सो बेटे गैमीट ट्रांसफर, तो एज वी नो देर इज द ट्रांसफर ऑफ गैमीट्स, ठीक है। तो ये किस तरह होती है बेटे, इन केस ऑफ प्लांट्स देर इज द पोलीनेशन। जेकर एक फ्लावर तो दूसरे फ्लावर दे विच विद द हेल्प ऑफ एजेंट, एनी एजेंट, इट मे बी हनी बीज, इट मे बी एनिमल्स, इट मे बी बर्ड्स, इट मे बी वाटर, इट मे बी एयर, और इट मे बी सम सर्टन अदर एजेंसीज, देन इट इज कॉल्ड एज क्रॉस पोलिनेशन। बट विदाउट एनी एजेंसी विद इन द सेम फ्लावर हो जाए, देन इट इज कॉल्ड एज सेम सेल्फ पोलिनेशन। सो दिस इज द क्रॉस पोलिनेशन एंड दिस इज द सेल्फ पोलिनेशन, एंड हियर इज द ट्रांसफर ऑफ गैमीट्स इन केस ऑफ प्लांट्स। अगे आ जाओ बेटे, इस तो जी एनिमल्स है देर इज द फर्टिलाइजेशन। फर्टिलाइजेशन इज द फ्यूजन ऑफ गैमीट्स, फर्टिलाइजेशन इज द फ्यूजन ऑफ गैमीट्स, फ्यूजन ऑफ मेल एंड सो बेटे एक्सटर्नल फर्टिलाइजेशन, एक्सटर्नल फर्टिलाइजेशन की होंगे, मेल रिलीजिज द स्पर्म इन द मीडियम, फीमेल रिलीजिज द एग, एंड फर्टिलाइजेशन टेक्स प्लेस इन द मीडियम। ये लोअर ऑर्गेनिजम जिस तरह फिशिज एंड एम्फीबियंस दे विच देखी जाती है, इट कैन बी सीन इन केस ऑफ फिशिज एंड एम्फीबियंस। ते दे विच की होंगे, मेल फिश releases the sperm and female fish releases the egg inside the water, and there is the fertilization takes place inside the water. The a direct release karde hai, ek mucilaginous mass de vich release karde hai, theek hai, male and female frog hai jede mucilaginous mass de vich release karde hai, egg and sperm to fuse kar janda hai te ode vich ki bande hai, inna de larve bande hai. What is the name of larva of frog? So tadpole. Tadpole, ठीक है, याद रखियो। इतने मैं क्यों पूछे, मैं तुम्हें एक चीज होर दसनी है, एक होर लोअर वर्टिब्रेट है, सॉरी लोअर कॉर्डेट है, जिदा नाम है हडमानिया, उदे लार्वे का नाम भी टैडपोल हुंदा है। नीट दे विच एक क्वेश्चन पूछा गया है, तो इस चीज नूं याद रखना है, टैडपोल लार्वा फ्रॉग ते हडमानिया दा दोहां दा हुंदा है। चलो भाई इंटरनल फर्टिलाइजेशन, इंटरनल फर्टिलाइजेशन की होंगे, मेल रिलीजिज द स्पर्म इन साइड द बॉडी ऑफ फीमेल, ठीक है। तो इतने थोड़ा जहा डिफरेंस की है कि जेडे बर्ड्स एंड रेप्टाइल्स है, दे हैव नो एक्सटरनल जनाइटेलिया, इन्हों को एक्सटरनल सैक्स ऑर्गन नहीं होंगे, जस्ट देर इज ए ट्यूब लाइक स्ट्रक्चर दैट इज कॉल्ड एज क्लोइका, वो आपस दे विच टच करते हैं, ट्रांसफर ऑफ सीमन हो जाता है। बट इन केस ऑफ मैमल external genitalias are present and it transfer the semen inside the body of a female. The internal fertilization de vich ki hai, birds and reptiles they release the semen with the help of a tube. No way, this is the, what is this, this is the zygote. जिहड़ी तुहानू एक्चुअल पिक विखा रहे हैं, यू कैन सी द मेल एंड फीमेल न्यूक्लियाई, दीज टू आर द पोलर बॉडीज, एंड दिस इज द मेम्ब्रेन ऑफ एग, एंड दीज आर द फोलिकुलर सेल्स। सो दिस इज द जाइगोट, जाइगोट इज द फ्यूजन ऑफ गैमीट्स, जाइगोट इज द, जाइगोट गेट फॉर्म्ड आफ्टर द फ्यूजन ऑफ गैमीट्स, मेल एंड फीमेल गैमीट। तो सारे तो पहला आपां इहदे विच पढ़िया सी गमीटोजेनेसिस, इहदे विच आपां पढ़िया सी फॉर्मेशन ऑफ
एग एंड स्पर्म ते उनु अपा क्या सी प्री फर्टिलाइजेशन प्रोसेस दिस इज द फर्टिलाइजेशन फर्टिलाइजेशन तो बाद पोस्ट फर्टिलाइजेशन की बनता है फॉर्मेशन ऑफ जाइगोट हुण अपा पोस्ट फर्टिलाइजेशन दे विच गलबात करते पए हैं सारे तो पहला पढ़िया सी प्री फर्टिलाइजेशन फॉर्मेशन ऑफ गैमीट्स फिर अपा पढ़िया फर्टिलाइजेशन आ फर्टिलाइजेशन है आ पोस्ट फर्टिलाइजेशन दे विच अपने कोल की आ जूगा जाइगोट आ जूगा बेटे ठीक है ता जाइगोट जे एक्सटर्नल फर्टिलाइजेशन हो रही है इट विल गेट फॉर्मड इनसाइड द मीडियम ते जे इंटरनल हो रही है इट विल फॉर्म इनसाइड द बॉडी ठीक है ता हुण अगे आ जाओ बेटे आ दो तुहानू फिर पिक विखा रहे हैं दिस इज द पिक ऑफ जाइगोट देर इज द डिवीजन इन द जाइगोट इतने ब्लास्टोमर्स बन रहे हैं जो सैल है दीज आर द ब्लास्टोमर्स ठीक है 16 सैल स्टेज कहने आप ब्लास्टुला तो हुण आ जाओ जेडे जाइगोट की अगों की हुंदा है देखो बई हुण आप हमेशा जाइगोट तो शुरू करांगे जेड़ा हैप्लोंटिक लाइफ साइकल है इतने जाइगोट के करसर किधर गया जाइगोट के होगी म्यूसिस होगी म्यूसिस होने पर की है फोर सैल बन गए म्यूसिस दे विच किन्ने सैल बनते हैं देर इज द फॉर्मेशन ऑफ फोर सैल्स फोर स्पोर्स तो यह की होंगे हैप्लॉयड होंगे क्रोमोसोम नंबर की हो जाएगा रिड्यूस टू हाफ जिन्हों को क्रोमोसोम नंबर हाफ हो गए वह की होंगे हैप्लॉयड होंगे है तो यह तो की बनेगा जोड़ा यंग वन होगा वह हैप्लॉयड होगा दैट मीन सिंगल एन एंड दिस इज कॉल्ड एज गमीटोफाइट जोड़ा मेन इंडिविजुअल होगा वह हैप्लॉयड होगा ठीक है ਇਹ ਗਮੀਟੋਜੈਂਸਿਸ ਹੋ ਜੂਗੀ ਇਹਦੇ ਵਿੱਚ ਫਿਰ ਹੈਪਲੋਇਡ ਗਮੀਟ ਹੋਣਗੇ ਮੇਲ ਐਂਡ ਫੀਮੇਲ ਸਪਰਮ ਐਂਡ ਐਗ ਜਿਹਨੂੰ ਆਪਾਂ ਲੇਮੈਨ ਲੈਂਗੁਏਜ 'ਚ ਕਹਿ ਸਕਦੇ ਹਾਂ ਇਹ ਫਿਊਜ਼ ਕਰਨਗੇ ਸਿਨਗੈਮੀ ਦੈਨ ਜਾਈਗੋਟ ਜਾਈਗੋਟ ਤੋਂ ਫਿਰ ਇਹ ਪ੍ਰੋਸੈਸ ਸ਼ੁਰੂ ਹੋ ਜੂਗੀ ਇੱਥੇ ਜਿਹੜਾ ਮੇਨ ਲਾਈਫ ਸਾਈਕਲ ਹੈ ਜਿਹੜਾ ਤੁਹਾਨੂੰ ਪਿੰਕ ਜਿਹਾ ਦਿਖਦਾ ਪਿਆ ਦਿਸ ਇਜ਼ ਹੈਪਲੋਇਡ ਦਿਸ ਇਜ਼ ਹੈਪਲੋਇਡ ਠੀਕ ਹੈ ਦੈਟਸ ਵਾਈ ਦਿਸ ਲਾਈਫ ਸਾਈਕਲ ਇਜ਼ ਕਾਲਡ ਐਜ਼ ਹੈਪਲੋਂਟਿਕ ਲਾਈਫ ਸਾਈਕਲ ਇਹ ਪਹਿਲਾਂ ਵੀ ਆਪਾਂ ਡਿਸਕਸ ਕਰ ਚੁੱਕੇ ਹਾਂ ਹੁਣ ਡਿਪਲੋਇਡ ਦੇ ਵਿੱਚ ਕੀ ਹੋਊਗਾ ਜਾਈਗੋਟ ਇਜ਼ ਡਿਪਲੋਇਡ ਜਿਵੇਂ ਹਿਊਮਨ ਬੀਇੰਗ ਦੇ ਵਿੱਚ ਹੁੰਦਾ ਹੈ ਜਾਈਗੋਟ ਇਜ਼ ਡਿਪਲੋਇਡ ਉਹਦੇ ਤੋਂ ਮੇਲ ਐਂਡ ਫੀਮੇਲ ਬਣ ਗਏ ਉਹਨਾਂ ਨੂੰ ਕਹਿੰਦੇ ਹਾਂ ਸਪੋਰੋਫਾਈਟ ਦੀਜ਼ ਆਰ ਆਲਸੋ ਡਿਪਲੋਇਡ ਇਹਨਾਂ ਦੇ ਵਿੱਚ ਬੋਡੀ 'ਚ ਗੈਮੀਟ ਬਣਦੇ ਹੈ ਮੇਲ 'ਚ ਕੀ ਬਣਨਗੇ ਸਪਰਮ ਬਣਨਗੇ ਅਤੇ ਫੀਮੇਲ 'ਚ ਕੀ ਬਣੂਗਾ ਐੱਗ ਸਪਰਮ ਅਤੇ ਐੱਗ ਫਿਊਜ਼ ਕਰਨਗੇ ਜਿਹਨੂੰ ਫਰਟੀਲਾਈਜੇਸ਼ਨ ਔਰ ਸਿਨਗੈਮੀ ਕਹਿੰਦੇ ਹਾਂ ਇੱਥੋਂ ਫਿਰ ਜਾਈਗੋਟ ਬਣ ਜੂਗਾ ਇੱਥੇ ਜਿਹੜਾ ਮੇਨ ਔਰਗੈਨਿਜ਼ਮ ਹੈ ਉਹਦਾ ਲਾਈਫ ਸਾਈਕਲ ਡਿਪਲੋਇਡ ਹੋਊਗਾ ਇਟ ਵਿਲ ਬੀ ਆਫ 2N ਇਟ ਵਿਲ ਬੀ ਆਫ 2N ਔਰ ਡਿਪਲੋਇਡ ਜਿੱਥੇ ਮੇਨ ਔਰਗੈਨਿਜ਼ਮ ਜਿਹੜਾ ਸਪੋਰੋਫਾਈਟ ਹੈ ਉਹ ਡਿਪਲੋਇਡ ਹੋਊਗਾ ਤਾਂ ਦਿਸ ਇਜ਼ ਕਾਲਡ ਐਜ਼ ਡਿਪਲੋਂਟਿਕ ਲਾਈਫ ਸਾਈਕਲ ਤੇ ਜੇ ਦੋਵੇਂ ਹੋਣਗੇ ਦੋਵੇਂ ਤਾਂ ਇਹਨੂੰ ਕਹਿੰਦੇ ਆ ਹੈਪਲੋ ਡਿਪਲੋਂਟਿਕ ਕਿਵੇਂ ਜਾਈਗੋਟ ਬਣਿਆ ਡਿਪਲੋਇਡ ਇਹ ਤੋਂ ਸਪੋਰੋਫਾਈਟ ਬਣ ਗਿਆ ਪਲਾਂਟ ਬਣ ਗਿਆ ਠੀਕ ਹੈ ਲੈਟ ਕੋਈ ਪਲਾਂਟ ਲਾ ਲੈਂਦੇ ਹਾਂ ਆਪਾਂ ਜਾਂ ਸਿਲੈਂਟਰੇਟਸ ਦੇ ਵਿੱਚ ਹੈਗੇ ਹੈ ਉਹਦੇ ਵਿੱਚ ਫਿਰ ਮਿਊਸਿਸ ਹੋਊਗੀ ਉਹ 'ਚ ਗੈਮੀਟ ਬਣਨਗੇ ਗੈਮੀਟ ਫਿਊਜ਼ ਨਹੀਂ ਕਰਦੇ ਉਹ ਯੰਗ ਵਨ ਵਿੱਚ ਕਨਵਰਟ ਹੋ ਜਾਂਦੇ ਆ ਉਹਨਾਂ ਨੂੰ ਕਹਿੰਦੇ ਆ ਗੈਮੀਟੋਫਾਈਟ ਉਹ ਹੈਪਲੋਇਡ ਹੋਣਗੇ ਮੇਲ ਐਂਡ ਫੀਮੇਲ ਫਿਰ ਉਹ ਫਿਊਜ਼ ਕਰਨਗੇ ਸਿਨਗੈਮੀ ਹੋ ਜੂਗੀ ਫਿਰ ਜਾਈਗੋਟ ਬਣ ਜੂਗਾ ਆਹ ਤੁਹਾਡੇ ਕੋਲ ਡਿਪਲੋਇਡ ਯੰਗ ਵਨ ਹੈ ਆਹ ਹੈਪਲੋਇਡ ਹੈ ਡਿਪਲੋਇਡ ਤੋਂ ਹੈਪਲੋਇਡ ਬਣਦਾ ਹੈ ਹੈਪਲੋਇਡ ਤੋਂ ਡਿਪਲੋਇਡ ਬਣਦਾ ਹੈ ਡਿਪਲੋਇਡ ਤੋਂ ਫਿਰ ਹੈਪਲੋਇਡ ਅਤੇ ਹੈਪਲੋਇਡ ਤੋਂ ਫਿਰ ਡਿਪਲੋਇਡ ਤੇ ਇਹ 'ਚ ਦੋ ਤਰ੍ਹਾਂ ਦਾ ਲਾਈਫ ਸਾਈਕਲ ਹੋ ਗਿਆ ਦਿਸ ਇਜ਼ ਡਿਪਲੋਇਡ ਐਂਡ ਦਿਸ ਇਜ਼ ਹੈਪਲੋਇਡ ਦਿਸ ਇਜ਼ ਕਾਲਡ ਐਜ਼ ਹੈਪਲੋ ਡਿਪਲੋਂਟਿਕ ਲਾਈਫ ਸਾਈਕਲ ਤਾਂ ਦੋ ਤਰ੍ਹਾਂ ਦੀਆਂ ਜਨਰੇਸ਼ਨ ਮਿਲਣਗੀਆਂ ਕੁਛ ਔਰਗੈਨਿਜ਼ਮ ਹੈਪਲੋਇਡ ਹੋਣਗੇ ਕੁਛ ਡਿਪਲੋਇਡ ਹੋਣਗੇ ਤੇ ਉਹਨੂੰ ਕਹਿੰਦੇ ਆ ਹੈਪਲੋ ਡਿਪਲੋਂਟਿਕ ਇਹਦੇ ਵਿੱਚ ਵਿਦ ਐਗਜ਼ਾਮਪਲ ਆਪਾਂ ਸਿਲੈਂਟਰੇਟਸ ਦੇ ਵਿੱਚ ਪੜ੍ਹਨਾ ਹੈ ਦੈਟ ਇਜ਼ ਕਾਲਡ ਐਜ਼ ਆਲਟਰਨੇਸ਼ਨ ਆਫ ਜਨਰੇਸ਼ਨ ਤਾਂ ਇਹਨੂੰ ਆਪਾਂ ਕੀ ਕਹਿੰਦੇ ਹਾਂ ਆਲਟਰਨੇਸ਼ਨ ਆਫ ਜਨਰੇਸ਼ਨ ਅੱਗੇ ਆ ਜਾਓ ਬੇਟੇ ਫਰਟੀਲਾਈਜੇਸ਼ਨ ਤੋਂ ਬਾਅਦ ਦੇਰ ਇਜ਼ ਐਮਬ੍ਰੀਓਜੈਂਸਿਸ ਫੋਰਮੇਸ਼ਨ ਆਫ ਐਮਬ੍ਰੀਓ ਫਰਟੀਲਾਈਜੇਸ਼ਨ ਹੋ ਗਈ ਦੋ ਬਲਾਸਟੋਮਰ ਬਣ ਗਏ ਇਹ ਤੋਂ 4 ਬਣ ਗਏ 4 ਤੋਂ 8 ਬਣ ਗਏ 8 ਤੋਂ ਜਦੋਂ 16 ਸੈੱਲ ਸਟੇਜ ਆ ਗਈ ਦਿਸ ਇਜ਼ ਕਾਲਡ ਐਜ਼ ਮਰੂਲਾ ਦਿਸ ਇਜ਼ ਕਾਲਡ ਐਜ਼ ਮਰੂਲਾ ਵਟ ਇਜ਼ ਕਾਲਡ ਐਜ਼ ਮਰੂਲਾ ਬਿਕੋਜ਼ ਇਟ ਲੁਕਸ ਲਾਈਕ ਮਲਬਰੀ ਫਰੂਟ ਠੀਕ ਹੈ ਤੂਤੀਆਂ ਵਰਗਾ ਦਿਖਦਾ ਫਿਰ ਇਹਦੇ 'ਚ ਇੱਕ ਕੈਵਿਟੀ ਬਣ ਜਾਂਦੀ ਹੈ ਦਿਸ ਇਜ਼ ਕਾਲਡ ਐਜ਼ ਬਲਾਸਟੋਸੀਲ ਠੀਕ ਹੈ ਤੇ ਇਹਨੂੰ ਬਲਾਸਟੁਲਾ ਕਹਿ ਦਿੰਦੇ ਹੈ ਤਾਂ ਫਿਰ ਇਹਦੇ ਵਿੱਚ ਅੱਗੋਂ ਪ੍ਰੋਸੈਸਿੰਗ ਹੁੰਦੀ ਜਾਂਦੀ ਹੈ ਐਂਡ ਦੇਰ ਇਜ਼ ਦਾ ਫੋਰਮੇਸ਼ਨ ਆਫ ਫੀਟਸ ਜੋ ਕਿ ਆਪਾਂ ਹਾਲੇ ਇਹ ਨਹੀਂ ਪੜ੍ਹਨੀ ਦੇਰ ਇਜ਼ ਦਾ ਫੋਰਮੇਸ਼ਨ ਆਫ ਫੀਟਸ ਦਿਸ ਇਜ਼ ਦਾ ਪਲਸੈਂਟਾ ਅੰਬਲੀਕਲ ਕੋਡ ਐਂਡ ਦਿਸ ਇਜ਼ ਦਾ ਫੀਟਸ ਠੀਕ ਹੈ ਦਿਸ ਪ੍ਰੋਸੈਸ ਇਜ਼ ਕਾਲਡ ਐਜ਼ ਐਮਬ੍ਰੀਓਜੈਨੇਸਿਸ
ਬਈ ਹੁਣ ਜਿਹੜੀ ਫੋਰਮੇਸ਼ਨ ਆਫ ਯੰਗ ਵਨ ਹੈ ਇਹ ਕਈ ਤਰ੍ਹਾਂ ਨਾਲ ਹੁੰਦਾ ਹੈ। ਕੁਛ ਆਰਗੇਨਿਜ਼ਮ ਐਗ ਲੇ ਕਰਦੇ ਹੈ, ਦੇ ਲੇ ਦਾ ਐਗਸ, ਆਰਗੇਨਿਜ਼ਮ ਸਕਰੀਨ ਤੇ ਹੈ, ਦੇ ਲੇ ਦਾ ਐਗਸ, ਬਰਡਸ ਲੇ ਦਾ ਐਗ, ਟਰਟਲ ਲੇ ਦਾ ਐਗ, ਪੈਂਗੁਇਨਸ ਲੇ ਦਾ ਐਗ, ਪੈਂਗੁਇਨਸ ਆਰ ਆਲਸੋ ਬਰਡਸ ਐਂਡ ਦੀਜ਼ ਟੂ ਆਰ ਦਾ ਰੈਪਟਾਈਲਸ, ਦਿਸ ਇਜ਼ ਆਲਸੋ ਰੈਪਟਾਈਲ ਫਿਸ਼ਿਸ, ਇਹਨਾਂ ਨੂੰ ਪਾਈਸਿਸ ਦੇ ਵਿੱਚ ਆਪਾਂ ਕਲਾਸ ਪਾਈਸਿਸ ਦੇ ਵਿੱਚ ਰੱਖਦੇ ਹਾਂ, ਠੀਕ ਹੈ, ਦੇ ਲੇ ਦਾ ਐਗਸ। ਜਿਹੜੇ ਆਰਗੇਨਿਜ਼ਮ ਐਗ ਲੇ ਕਰਦੇ ਹੈ, ਧਿਆਨ ਨਾਲ ਸੁਣੋ, ਜਿਹੜੇ ਆਰਗੇਨਿਜ਼ਮ ਐਗ ਲੇ ਕਰਦੇ ਹੈ ਉਹਨਾਂ ਨੂੰ ਕਹਿੰਦੇ ਆ ਓਵੀਪੈਰਸ, ਓਵੀਪੈਰਸ ਐਨੀਮਲਸ। ਕੀ ਕੋਈ ਮੈਮਲ ਐਗ ਲੇ ਕਰਦਾ? ਮੈਮਲ ਹੁੰਦੇ ਹੈ ਕਿ ਜਿਹੜੇ ਆਪਣੇ ਬੱਚਿਆਂ ਨੂੰ ਮਿਲਕ ਫੀਡ ਕਰਦੇ ਹੈ, ਬੋਡੀ ਤੇ ਹੇਅਰਸ ਹੈ ਤੇ ਗਿਵ ਬਰਥ ਟੂ ਦਾ ਯੰਗ ਵਨਸ, ਉਹਨਾਂ ਨੂੰ ਮੈਮਲਸ ਕਹਿੰਦੇ ਹੈ। ਬਟ ਕੀ ਕੋਈ ਮੈਮਲ ਐਗ ਲੇ ਕਰਦਾ? ਕੋਈ ਇੱਕ ਐਗਜ਼ਾਮਪਲ ਦੱਸ ਦਿਓ ਸਰ। ਬੈਟ, ਚਲੀਏ, ਬੈਟ ਗਿਵ ਬਰਥ ਟੂ ਦਾ ਯੰਗ ਵਨਸ। ਸੋ ਪਲੈਟੀਪਸ, ਕੌਣ ਬੋਲਿਆ ਸੀ? ਸਰ ਜੈਸਮਿਨ। ਜੈਸਮਿਨ ਪਲੱਸ ਟੂ ਵਾਲੀ? ਹਾਂਜੀ ਸਰ। ਠੀਕ ਹੈ, ਵੈਰੀ ਗੁੱਡ ਬੇਟੇ। ਡਕਬਿਲ ਪਲੈਟੀਪਸ, ਸੈਂਟੀਫਿਕ ਨੇਮ ਇਜ਼ ਔਰਨੀਥੀਰੋਰਹਿੰਕਸ, ਔਰਨੀਥੀਰੋਰਹਿੰਕਸ। ਇਹਦੀ ਫੋਟੋ ਮੈਂ ਕੱਲ੍ਹ ਪਾਵਾਂਗਾ, ਇੱਕ ਵਾਰ ਨਾ ਯਾਦ ਕਰਾ ਦਿਆ ਕਰੋ ਤੁਸੀਂ। ਕੱਲ੍ਹ ਵੀ ਮੈਂ ਤੁਹਾਨੂੰ ਕਿਹਾ ਸੀ, ਪਤਾ ਨਹੀਂ ਕਾਹਦੀ ਇੱਕ ਤੁਹਾਨੂੰ ਦਿਖਾਵਾਂਗਾ। ਤੇ ਚਲੋ, ਤਾਂ ਇੱਕ ਮੈਮਲ ਹੈ ਜਿਹੜਾ ਓਵੀਪੈਰਸ ਹੈ, ਦੈਟ ਇਜ਼ ਔਰਨੀਥੀਰੋਰਹਿੰਕਸ, ਔਰ ਕੋਮਨ ਨੇਮ ਇਜ਼ ਡਕਬਿਲ ਪਲੈਟੀਪਸ। ਆਹ ਸਾਰੇ ਮੈਮਲ ਹੈ, ਦੇ ਗਿਵ ਬਰਥ ਟੂ ਦਾ ਯੰਗ ਵਨਸ, ਟਾਈਗਰ, ਐਲੀਫੈਂਟ, ਮੰਕੀ, ਬੇਰ, ਰੈਟ, ਕਾਊ, ਦੇ ਆਰ ਦਾ ਮੈਮਲਸ, ਦੇ ਗਿਵ ਬਰਥ ਟੂ ਦਾ ਯੰਗ ਵਨਸ। ਤੇ ਜਿਹੜੇ ਆਰਗੇਨਿਜ਼ਮ ਬੱਚਿਆਂ ਨੂੰ ਜਨਮ ਦਿੰਦੇ ਹੈ, ਦਾ ਆਰਗੇਨਿਜ਼ਮ ਵਿੱਚ ਗਿਵ ਬਰਥ ਟੂ ਦਾ ਯੰਗ ਵਨਸ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਵੀਵੀ ਪੈਰਸ, ਵੀ ਆਈ ਵੀ ਆਈ, ਅੱਗੋਂ ਪੈਰਸ ਲਾ ਦਿਓ, ਵੀਵੀ ਪੈਰਸ ਆਰਗੇਨਿਜ਼ਮਸ, ਦੋਜ਼ ਆਰ ਕਾਲਡ ਐਜ ਵੀਵੀ ਪੈਰਸ ਆਰਗੇਨਿਜ਼ਮਸ। ਤਾਂ ਇਹ ਕੀ ਹੈ? ਵੀਵੀ ਪੈਰਸ ਆਰਗੇਨਿਜ਼ਮਸ ਹੈ। ਤਾਂ ਹੁਣ ਦੇਖੋ ਬਈ, ਸਾਡੇ ਕੋਲ ਓਵੀ ਪੈਰਸ, ਓਵੋ ਵੀਵੀ ਪੈਰਸ, ਸੋਰੀ, ਓਵੋ ਵੀਵੀ ਪੈਰਸ, ਬਟ ਆਰ ਓਵੋ ਵੀਵੀ ਪੈਰਸ, ਇਹ ਹੁੰਦੇ ਤਾਂ ਐਗ ਲੇਇੰਗ ਹੈ, ਧਿਆਨ ਨਾਲ ਸੁਣਿਓ, ਰੈਟਲ ਸਨੇਕ ਹੈ, ਹੁੰਦੇ ਤਾਂ ਐਗ ਲੇਇੰਗ ਹੈ, ਹੁੰਦੇ ਐਗ ਲੇਇੰਗ ਹੈ, ਬਟ ਐਗ ਹੈਚ ਇਜ਼ ਇਨਸਾਈਡ ਦਾ ਬੋਡੀ, ਐਗ ਹੈਚ ਇਜ਼ ਇਨਸਾਈਡ ਦਾ ਬੋਡੀ, ਸੋ ਦੈਟਸ ਵਾਈ ਦੀਜ਼ ਆਰ ਕਾਲਡ ਐਜ ਓਵੋ ਵੀਵੀ ਪੈਰਸ। ਧਿਆਨ ਨਾਲ ਫਿਰ ਸੁਣ ਲਓ, ਦੇ ਆਰ ਬੇਸਿਕਲੀ ਐਗ ਲੇਇੰਗ, ਬਟ ਐਗ ਹੈਚ ਇਜ਼ ਇਨਸਾਈਡ ਦਾ ਬੋਡੀ, ਸੋ ਦੈਟਸ ਵਾਈ ਦੀਜ਼ ਆਰ ਕਾਲਡ ਐਜ ਓਵੋ ਵੀਵੀ ਪੈਰਸ। ਓ ਸ਼ਿਟ, ਇੱਕ ਮਿੰਟ।